ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ब्रह्म ज्ञानी एक ऊपर आस, ब्रह्म ज्ञानी का ਨਾਹੀਂ ਵਿਨਾਸ਼। ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਬ੍ਰਹਮ ਗਿਆਨੀ ਦੀ ਸਿਰਫ ਇੱਕੋ ਹੀ ਆਸ ਹੁੰਦੀ ਹੈ, ਉਹ ਸੱਚ ਦੇ ਅਨੁਸਾਰ ਹੀ ਉਸਦਾ ਜੀਵਨ ਹੁੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੱਚ ਕਰਨੀ ਸੱਚ ਤਾ ਕੀ ਰਹਿਤ, ਸੱਚ ਹਿਰਦੇ ਸਤਿਮੁਖ ਕਹਿਤ। ਜਾਂ ਗੁਰਬਾਣੀ ਦਾ ਇੱਕ ਹੋਰ ਗੁਰਵਾਕ ਹੈ, ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਕਿ ਜੇ ਆਸ ਇੱਕ ਭਾਵ ਹੁਕਮ ਦੇ ਵਿੱਚ ਚੱਲਣ ਦੀ, ਭਾਣਾ ਮੰਨਣ ਦੀ ਹੀ ਹੋਵੇਗੀ, ਉਸ ਤੋਂ ਇਲਾਵਾ ਕੋਈ ਹੋਰ ਆਸ ਨਹੀਂ ਹੋਵੇਗੀ, ਤਾਂ ਇਸ ਨੂੰ ਏਕ ਉਪਰ ਆਸ ਭਾਵ ਸੱਚ ਉਪਰ ਆਸ ਕਿਹਾ ਜਾਂਦਾ ਹੈ। ਹੁਣ ਜਿਸ ਦੇ ਅੰਦਰ ਸਿਰਫ ਇੱਕੋ ਹੀ ਇੱਕ ਇੱਛਾ ਸੱਚ ਦੇ ਹੀ ਭਾਣੇ ਵਿੱਚ ਰਹਿਣ ਦੀ ਹੋਵੇ, ਸੱਚ ਦੀ ਹੀ ਚੜ੍ਹਦੀ ਕਲਾ ਦੀ ਹੋਵੇ, ਉਸ ਦਾ ਵਿਨਾਸ਼ ਕਿਵੇਂ ਹੋ ਸਕਦਾ ਹੈ? ਭਾਵ ਉਸ ਦਾ ਵਿਨਾਸ਼ ਨਹੀਂ ਹੋ ਸਕਦਾ ਹੈ। ਜਿਵੇਂ ਕਿ ਗੁਰਬਚਨ ਹੈ, ਅੰਤਰ ਗਿਆਨ ਹੋਏ ਪ੍ਰਗਾਸ, ਉਸ ਅਸਥਾਨ ਕਾ ਨਾਹੀਂ ਵਿਨਾਸ਼। ਭਾਵ ਜਿਸ ਦੇ ਅੰਦਰ ਗਿਆਨ ਦਾ ਪ੍ਰਗਾਸ ਹੋ ਜਾਂਦਾ ਹੈ, ਫਿਰ ਉਸ ਹਿਰਦੇ ਦਾ ਵਿਨਾਸ਼ ਨਹੀਂ ਹੋ ਸਕਦਾ, ਕਿਉਂਕਿ ਉਹਦੇ ਅੰਦਰ ਸੱਚ ਦਾ ਪ੍ਰਗਾਸ ਹੋ ਗਿਆ ਹੈ। ਮਨ ਤਨ ਨਾਮ ਰਤੇ ਇੱਕ ਰੰਗ, ਸਦਾ ਬਸੇ ਪਾਰ ਬ੍ਰਹਮ ਕੇ ਸੰਗ। ਕਿਉਂਕਿ ਉਸਨੇ ਆਪਣੇ ਮਨ ਤਨ ਨੂੰ ਸੱਚ ਦੇ ਰੰਗ ਵਿੱਚ ਰੰਗ ਲਿਆ ਹੈ, ਇਸ ਕਰਕੇ ਉਹ ਪਰਮੇਸ਼ਰ ਦੇ ਹਮੇਸ਼ਾ ਹੀ ਅੰਗ ਸੰਗ ਰਹਿੰਦਾ ਹੈ, ਪਰਮੇਸ਼ਰ ਦੇ ਨਾਲ ਹੀ ਰਹਿੰਦਾ ਹੈ। ਭਾਵ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ, ਕਿਉਂਕਿ ਉਹ ਸ਼ਬਦ ਵਿੱਚ ਸਮਾਇਆ ਰਹਿੰਦਾ ਹੈ, ਉਸ ਦੀ ਦੇਹੀ ਜਿਹੜੀ ਹੁਣ ਸ਼ਬਦ ਰੂਪ ਹੋ ਜਾਂਦੀ ਹੈ। ਇਸੇ ਤਰ੍ਹਾਂ ਇੱਕ ਹੋਰ ਵਚਨ ਵੀ ਆਉਂਦਾ ਹੈ, ਜੋ ਜਨ ਜਾਨ ਭਜੇ ਅਵਗਤ ਕੋ ਤਿਨਕਾ ਕਛੂ ਨਾ ਨਾਸਾ। ਭਾਵ ਜਿਹੜੇ ਜਨ ਪਹਿਲਾਂ ਸੱਚ ਨੂੰ ਸਮਝਦੇ ਹਨ ਅਤੇ ਸੱਚ ਨਾਲ ਜੁੜਦੇ ਹਨ, ਫਿਰ ਉਹਨਾਂ ਦਾ ਕਿਉਂਕਿ ਉਹਨਾਂ ਕੋਲ ਫਿਰ ਸੱਚ ਦਾ ਗਿਆਨ ਹੁੰਦਾ ਹੈ, ਸਮਝ ਕੇ ਜਿਹੜੇ ਉਹ ਸੱਚ ਨੂੰ ਸਮਝ ਕੇ ਮੰਨਿਆ ਹੁੰਦਾ ਹੈ, ਅਤੇ ਉਹਨਾਂ ਦਾ ਫਿਰ ਗਿਆਨ ਵਿੱਚ ਕੋਈ ਵੀ ਕਮੀ ਨਹੀਂ ਆਉਂਦੀ, ਭਾਵ ਵਿੱਚ ਘਾਟਾ ਨਹੀਂ ਪੈਂਦਾ, ਕਿਉਂਕਿ ਉਹਨਾਂ ਕੋਲ ਸੱਚ ਦੀ ਕਰੰਸੀ ਹੈ, ਝੂਠ ਦੀ ਨਹੀਂ ਹੈਗੀ ਹੈ। ਕਿਉਂਕਿ ਜਿਵੇਂ ਕਿ ਭਗਤ ਕਬੀਰ ਜੀ ਦਾ ਬਚਨ ਹੈ, ਕਹੋ ਕਬੀਰ ਜੋ ਜਾਣਿਆ ਤੋ ਮਨ ਮਾਨਿਆ। ਭਾਵ ਜਿਨ੍ਹਾਂ ਨੇ ਜਾਣਿਆ ਹੈਗਾ, ਜਦੋਂ ਸੱਚ ਨੂੰ ਸਮਝ ਕੇ ਉਹਨੂੰ ਬੁੱਝਿਆ ਹੈ, ਉਸ ਤੋਂ ਬਾਅਦ ਹੀ ਮਨ ਮੰਨਦਾ ਹੈ, ਨਹੀਂ ਤਾਂ ਮਨ ਨਹੀਂ ਮੰਨਦਾ। ਇਸ ਤਰ੍ਹਾਂ ਫਿਰ ਜਾਣ ਕੇ ਬੁੱਝ ਕੇ ਗਿਆਨ ਨੂੰ ਸਮਝ ਕੇ ਮੰਨਦਾ ਹੈਗਾ, ਉਸ ਦਾ ਅਸਥਾਨ ਦਾ ਭਾਵ ਉਸ ਹਿਰਦੇ ਦਾ ਅਤੇ ਉਹਨਾਂ ਦੀ ਇੱਛਾ ਵੀ ਇੱਕ 'ਤੇ ਹੁੰਦੀ ਹੈ, ਇਸ ਕਰਕੇ ਉਹਨਾਂ ਦਾ ਨਾਸ਼ ਨਹੀਂ ਹੁੰਦਾ। ਇਸ ਤਰ੍ਹਾਂ ਬ੍ਰਹਮ ਗਿਆਨ ਹੈਗਾ ਉਹਨਾਂ ਦਾ, ਉਹ ਸੱਚ ਦਾ ਗਿਆਨ ਹੁੰਦਾ ਹੈ, ਅਗਿਆਨਤਾ ਦਾ ਨਾਸ਼ ਹੁੰਦਾ ਹੈ, ਇਸ ਕਰਕੇ ਉਹ ਅਵਿਨਾਸ਼ੀ ਵੀ ਉਹਨਾਂ ਨੂੰ ਕਿਹਾ ਗਿਆ ਹੈ। ਅਵਿਨਾਸ਼ੀ ਜਿਹਦੇ ਗਿਆਨ ਦਾ ਨਾਸ਼ ਨਾ ਹੋਵੇ। ਬ੍ਰਹਮ ਗਿਆਨੀ ਕੈ ਗਰੀਬੀ ਸਮਾਹ, ਬ੍ਰਹਮ ਗਿਆਨੀ ਪਰ ਉਪਕਾਰ ਅਮਾਹਾ। ਹੁਣ ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨਚਾਰੀ, ਇਸ ਆਗੇ ਟਿਕੇ ਨਾ ਕੋ ਵਿਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ, ਉਸ ਨੂੰ ਇਸ ਗੱਲ ਦਾ ਗਿਆਨ ਹੁੰਦਾ ਕਿ ਗਰੀਬੀ ਤਾਂ ਗਦਾ ਹੈ। ਗਰੀਬੀ ਦਾ ਮਤਲਬ ਕੋਈ ਸੰਸਾਰੀ ਗਰੀਬੀ ਨਹੀਂ, ਧਨ ਦੀ ਗਰੀਬੀ ਨਹੀਂ ਹੈਗੀ ਆ। ਗਰੀਬੀ ਦਾ ਮਤਲਬ ਹੈਗਾ ਆਪਣੇ ਆਪ ਨੂੰ ਭਾਣੇ ਵਿੱਚ ਮੰਨਣਾ, ਦਾਸ ਸਮਝਣਾ। ਜਿਵੇਂ ਕਿ ਦਸਮ ਪਾਤਸ਼ਾਹ ਦਾ ਵੀ ਵਚਨ ਹੈ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਵਾਸਾ। ਕਿ ਮੈਂ ਤਾਂ ਪਰਮ ਪੁਰਖ ਦਾ ਦਾਸ ਹਾਂ। ਹੁਣ ਜਿਹੜੇ ਬ੍ਰਹਮ ਗਿਆਨੀ ਹੁੰਦੇ, ਉਹ ਪਰਮੇਸ਼ਰ ਦੇ ਦਾਸ ਹੁੰਦੇ ਹਨ, ਉਹ ਆਪਣੇ ਆਪ ਨੂੰ ਦਾਸ ਸਮਝਦੇ ਹਨ, ਅਤੇ ਉਹਨਾਂ ਦੇ ਮਨ ਵਿੱਚ ਹਮੇਸ਼ਾ ਹੀ ਪਰਉਪਕਾਰ ਦਾ ਅਮਾਹਾ ਭਾਵ ਖੁਸ਼ੀ ਹੁੰਦੀ ਹੈ। ਜਿਵੇਂ ਕਿਸੇ ਬੱਚੇ ਨੂੰ ਕੋਈ ਚੀਜ਼ ਲੈ ਕੇ ਆਉਣ ਕਰੋ, ਜੇ ਉਹ ਖੁਸ਼ੀ ਭੱਜ ਕੇ ਤੁਹਾਡੀ ਲੈ ਕੇ ਆਉਂਦਾ, ਇਸ ਤਰ੍ਹਾਂ ਜਿਹੜੇ ਭਗਤ ਹੁੰਦੇ ਹਨ ਪਰਮੇਸ਼ਰ ਦੇ, ਉਹ ਦਾਸ ਹੋਣ ਕਰਕੇ ਉਹਨਾਂ ਨੂੰ ਖੁਸ਼ੀ ਹੁੰਦੀ ਜਦੋਂ ਕੋਈ ਪਰਮੇਸ਼ਰ ਉਹਨਾਂ ਤੋਂ ਕੰਮ ਕਰਾਉਂਦਾ ਹੈ। ਬ੍ਰਹਮ ਗਿਆਨੀ ਕੈ ਨਾਹੀਂ ਧੰਦਾ, ਬ੍ਰਹਮ ਗਿਆਨੀ ਲੈ ਧਾਵਤ ਬੰਦਾ। ਹੁਣ ਬ੍ਰਹਮ ਗਿਆਨੀ ਦਾ ਇਹ ਗਿਆਨ ਹੈ, ਜਾਂ ਸੱਚ ਦਾ ਗਿਆਨ ਉਹਨਾਂ ਨੂੰ ਹੁੰਦਾ ਹੈ, ਉਹ ਇਹਨੂੰ ਧੰਦਾ ਨਹੀਂ ਬਣਾਉਂਦੇ ਹਨ। ਜਿਹੜੇ ਭਰਮ ਗਿਆਨੀ ਹੁੰਦੇ, ਉਹਨਾਂ ਨੇ ਤਾਂ ਇਹਨੂੰ ਧੰਦਾ ਬਣਾਇਆ ਹੋਇਆ, ਇਸੇ ਕਰਕੇ
ਆਪਣੇ ਗੁਰਦੁਆਰਿਆਂ ਦੇ ਵੱਡੇ ਤੋਂ ਵੱਡੇ ਨਾਂ ਰੱਖੇ ਹਨ, ਵੱਡੀਆਂ ਗੱਡੀਆਂ 'ਚ ਰਹਿੰਦੇ ਹਨ ਅਤੇ ਇਸ ਤਰ੍ਹਾਂ ਦੀ ਜੀਵਨ ਲਗਜ਼ਰੀ ਲਾਈਫ ਜੀਂਦੇ ਹਨ ਜਿਵੇਂ ਕੋਈ ਐਕਟਰ ਜੀਂਦਾ ਹੈ। ਇਸ ਤਰ੍ਹਾਂ ਉਹਨਾਂ ਕੋਲ ਸੱਚ ਤਾਂ ਹੁੰਦਾ ਨਹੀਂ, ਭਰਵੇਂ ਹੁੰਦਾ, ਉਹਨੂੰ ਵੀ ਉਹਨਾਂ ਨੇ ਧੰਦਾ ਬਣਾਇਆ ਹੁੰਦਾ ਹੈ ਜਿੰਨਾ ਕਿ ਉਹਨਾਂ ਨੂੰ ਗੁਰਬਾਣੀ ਦੀ ਸਮਝ ਆਉਂਦੀ ਹੈ। ਪਰ ਜਿਹੜਾ ਬ੍ਰਹਮ ਗਿਆਨੀ ਹੁੰਦਾ ਉਹਦਾ ਇਹ ਧੰਦਾ ਨਹੀਂ ਹੁੰਦਾ ਅਤੇ ਨਾ ਹੀ ਉਹਨੂੰ ਜਿਹੜੇ ਬੰਧਨ ਹੈਗੇ ਸੱਚ ਬੋਲਣ ਤੋਂ ਰੋਕ ਸਕਦੇ ਹਨ। ਇਸ ਤਰ੍ਹਾਂ ਉਹ ਜਿਹੜੇ ਬੰਧਨਾਂ ਤੋਂ ਉੱਪਰ ਹੁੰਦਾ ਹੈ, ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਹੁਣ ਉਹਨਾਂ ਜਿਹੜਾ ਸੱਚ ਦਾ ਅਭਲਾਕੀ ਹੁੰਦਾ, ਜਿਹਦੇ ਸੱਚ ਦੀ ਮਨ ਇੱਛਾ ਹੁੰਦੀ ਹੈ, ਉਹਨੇ ਆਪਣੇ ਬੰਧਨਾਂ ਨੂੰ ਕੱਟਿਆ ਹੁੰਦਾ ਹੈ। ਭਾਵ ਉਹਦੇ ਰਸਤੇ ਵਿੱਚ ਉਹ ਅਗਿਆਨਤਾ ਜਿਹੜੀ ਹੈ ਭਾਵ ਉਹ ਬੰਧਨ ਨਹੀਂ ਪਾ ਸਕਦਾ, ਇਹਨਾਂ ਤੋਂ ਪਰੇ ਹੁੰਦੇ ਹਨ। ਬ੍ਰਹਮ ਗਿਆਨੀ ਕਾ ਹੋਏ ਸੋ ਭਲਾ, ਬ੍ਰਹਮ ਗਿਆਨੀ ਸਫਲ ਭਲਾ। ਬ੍ਰਹਮ ਗਿਆਨੀ ਹੁਣ ਜਿਸ ਦੇ ਅੰਦਰ ਉਪਕਾਰ ਦੀ ਇੱਛਾ ਹੋਵੇ, ਉੱਤੇ ਜੋ ਵੀ ਹੋਏਗਾ ਉਹ ਸੱਚ ਦੇ ਹਿਸਾਬ ਨਾਲ ਹੀ ਕਰੇਗਾ, ਹੁਕਮ ਅਨੁਸਾਰ ਹੀ ਕਰੇਗਾ, ਤਾਂ ਭਲਾ ਹੀ ਹੋਏਗਾ। ਸੋ ਇਸ ਤਰ੍ਹਾਂ ਬ੍ਰਹਮ ਗਿਆਨੀ ਨੂੰ ਸਫਲ ਫਲ ਭਾਵ ਸ੍ਰੇਸ਼ਟ ਫਲ ਲੱਗਦੇ ਹਨ, ਭਾਵ ਸੱਚ ਦੇ ਗਿਆਨ ਦਾ ਫਲ ਲੱਗਦਾ ਹੈ। ਜਿਵੇਂ ਕਿ ਭਗਤ ਕਬੀਰ ਜੀ ਦਾ ਵਚਨ ਹੈ, ਤਰਵਰ ਰੂਪੀ ਰਾਮ ਹੈ, ਫਲ ਰੂਪੀ ਵੈਰਾਗ, ਛਾਇਆ ਰੂਪੀ ਸਾਧ ਹੈ, ਜਿਨੀ ਤਜਿਆ ਵਾਦ ਵਿਵਾਦ। ਹੁਣ ਜਿਹੜਾ ਗਿਆਨ ਦਾ ਫਲ ਹੈਗਾ, ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਗੁਰ ਗਿਆਨ ਪਦਾਰਥ ਨਾਮ ਹੈ। ਜਿਹੜਾ ਨਾਮ ਹੈਗਾ ਉਹਦਾ ਜਿਹੜਾ ਗਿਆਨ ਹੈ, ਉਹ ਜਿਹੜਾ ਪਦਾਰਥ ਹੈ, ਉਹ ਫਲ ਬ੍ਰਹਮ ਗਿਆਨੀ ਨੂੰ ਲੱਗਦਾ ਹੈ, ਉਸਦਾ ਗਿਆਨ ਹੁੰਦਾ ਉਹਦੇ ਕੋਲ। ਬ੍ਰਹਮ ਗਿਆਨੀ ਸੰਗ ਸਗਲ ਆਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਹੁਣ ਬ੍ਰਹਮ ਗਿਆਨੀ ਦੇ ਨਾਲ ਜਿਹੜਾ ਸਾਰਿਆਂ ਦਾ ਆਧਾਰ ਹੋ ਸਕਦਾ ਹੈ, ਪਰ ਜੇ ਉਹ ਜਿਹੜਾ ਆਤਮਾ ਦਾ ਗਿਆਨ ਹੈ, ਦੂਸਰੇ ਵੀ ਇਸ ਨੂੰ ਲੈ ਲੈਣ, ਭਾਵ ਉਹ ਵੀ ਉਸ ਤੋਂ ਗਿਆਨ ਤੋਂ ਸਮਝ ਕੇ ਉਸ ਗਿਆਨ ਨੂੰ ਅਪਣਾ ਲੈਣ ਅਤੇ ਉਸ 'ਤੇ ਚੱਲਣ, ਤਾਂ ਉਹਨਾਂ ਦਾ ਵੀ ਆਧਾਰ ਹੋ ਸਕਦਾ ਹੈ। ਬ੍ਰਹਮ ਗਿਆਨੀ ਨੂੰ ਸਾਰਾ ਹੀ ਸੰਸਾਰ ਸਮਝਣ ਵਿੱਚ ਲੱਗਾ ਹੋਇਆ ਹੈ। ਬ੍ਰਹਮ ਗਿਆਨ ਕਿਸ ਨੂੰ ਕਹਿੰਦੇ ਹਨ? ਇਸ ਕਰਕੇ ਬ੍ਰਹਮ ਗਿਆਨੀ ਜਪੇ ਸੰਸਾਰ ਭਾਵ ਸੰਸਾਰ ਇਸ ਨੂੰ ਸਮਝਣ ਵਿੱਚ ਲੱਗਿਆ ਹੋਇਆ ਹੈ, ਕਿਉਂਕਿ ਹਰੇਕ ਦਾ ਜਿਹੜਾ ਮੰਤਵ ਤਾਂ ਆਪਣੇ ਆਪ ਨੂੰ ਖੁਸ਼ ਰੱਖਣ ਵਿੱਚ ਹੈ, ਪੀਸ ਆਫ ਮਾਈਂਡ ਹੈ। ਪਰ ਪੀਸ ਆਫ ਮਾਈਂਡ ਸਿਰਫ ਹੁਕਮ ਵਿੱਚ ਚੱਲਣ ਨਾਲ ਆ ਸਕਦਾ ਹੈ, ਗੁਰਬਾਣੀ ਨੂੰ ਸਮਝਣ ਦੇ ਨਾਲ ਆ ਸਕਦਾ ਹੈ। ਇਸ ਕਰਕੇ ਸਾਰੇ ਇਸ ਪਾਸੇ ਵੱਲ ਜਾ ਰਹੇ ਹਨ, ਪਰ ਇਹ ਡਿਫਰੈਂਟ ਗੱਲ ਹੈ ਕਿ ਕੋਈ ਅਗਿਆਨਤਾ ਵਿੱਚ ਕਰ ਰਿਹਾ ਹੈ ਅਤੇ ਇਸ ਕਰਕੇ ਉਹ ਅੱਗੇ ਤੋਂ ਅੱਗੇ ਗਿਆਨ ਮਿਲਣ ਦੀ ਬਜਾਏ ਹੰਕਾਰ ਹੀ ਵਧਾ ਰਿਹਾ ਹੈ। ਪਰ ਚਾਹੁੰਦੇ ਸਾਰੇ ਹੀ ਪੀਸ ਆਫ ਮਾਈਂਡ ਹੈ, ਪਰ ਇਹ ਮਿਲਣਾ ਉਹਨੂੰ ਹੈ ਜੋ ਗੁਰਬਾਣੀ ਨੂੰ ਸਮਝ ਕੇ ਮੰਨ ਕੇ ਉਸ 'ਤੇ ਚੱਲੇਗਾ। ਬ੍ਰਹਮ ਗਿਆਨੀ ਕੈ ਏਕੇ ਰੰਗ, ਬ੍ਰਹਮ ਗਿਆਨੀ ਕੈ ਬਸੈ ਪ੍ਰਭ ਸੰਗ। ਹੁਣ ਜਿਹੜਾ ਬ੍ਰਹਮ ਗਿਆਨੀ ਹੈ ਉਹ ਸੱਚ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ, ਭਾਵ ਹਮੇਸ਼ਾ ਸੱਚ ਦੀ ਗੱਲ ਕਰੇਗਾ ਅਤੇ ਸੱਚ ਵਿੱਚ ਹੀ ਸਮਾਇਆ ਰਹਿੰਦਾ ਹੈ, ਇਹਦੇ ਵਿੱਚ ਹੀ ਉਹਨੂੰ ਖੁਸ਼ੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਾਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਐ ਸੂਰਾ। ਅਸਲ ਵਿੱਚ ਸੂਰਮਾ ਉਹ ਹੈ ਜਿਹਨੂੰ ਸੱਚ ਦਾ ਰੰਗ ਲੱਗਿਆ ਹੈ, ਇਸ ਕਰਕੇ ਉਹ ਇੱਕੇ ਰੰਗ ਵਿੱਚ ਭਾਵ ਸੱਚ ਦੇ ਰੰਗ ਵਿੱਚ ਹੀ ਰੰਗਿਆ ਰਹਿੰਦਾ ਹੈ। ਅਤੇ ਇਸ ਕਰਕੇ ਉਹ ਜਿਹੜਾ ਪ੍ਰਭ ਹੈ ਉਹ ਆਪਣੇ ਮੂਲ ਦੇ ਵਿੱਚ ਹੀ ਸਮਾਇਆ ਰਹਿੰਦਾ ਹੈ। ਬ੍ਰਹਮ ਅਤੇ ਪ੍ਰਭ ਦੋਨੇ ਇਕੱਠੇ ਹੀ ਹਨ ਉਹਦੇ ਲਈ ਹੁਣ, ਕਿਉਂਕਿ ਉਹ ਇੱਕੋ ਹੀ ਹੈਗਾ, ਦੂਸਰਾ ਉਹਦੇ ਲਈ ਨਹੀਂ ਹੁੰਦਾ। ਬ੍ਰਹਮ ਗਿਆਨੀ ਕੇ ਨਾਮ ਆਧਾਰ, ਬ੍ਰਹਮ ਗਿਆਨੀ ਕੇ ਨਾਮ ਪਰਿਵਾਰ। ਹੁਣ ਜਿਹੜਾ ਬ੍ਰਹਮ ਗਿਆਨੀ ਹੈ ਉਹਦਾ ਜਿਹੜਾ ਆਧਾਰ ਹੁੰਦਾ ਉਹ ਸੱਚ ਹੀ ਹੁੰਦਾ ਹੈ, ਨਾਮ ਹੀ ਹੁੰਦਾ ਹੈ, ਹੁਕਮ ਹੁੰਦਾ ਹੈ, ਅਤੇ ਉਹਦਾ ਨਾਮ ਹੀ ਪਰਿਵਾਰ ਹੈ। ਨਾਮ ਪਰਿਵਾਰ ਦਾ ਮਤਲਬ ਹੈ ਕਿ ਉਹ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਭਾਈ। ਉਹਨੇ ਸਾਰਾ ਕੁਛ ਪਰਮੇਸ਼ਰ ਨੂੰ ਸੌਂਪਿਆ ਹੁੰਦਾ ਹੈ, ਅਤੇ ਜਿਹੜਾ ਪਰਮੇਸ਼ਰ ਦਾ ਪਰਿਵਾਰ ਹੈ ਉਹਦਾ ਵੀ ਪਰਿਵਾਰ ਉਹੀ ਹੈਗਾ। ਸੱਚ ਦਾ ਗਿਆਨ ਹੀ ਸਾਰਿਆਂ ਨੂੰ ਦੇਣਾ, ਇਹ ਉਸਦਾ ਪਰਿਵਾਰ ਹੈ। ਹੁਣ ਜਿਹੜੇ ਲੋਕ ਸੰਸਾਰ ਵਿੱਚ ਜਿਹੜਾ ਹੁਣ ਗੁਰਬਾਣੀ ਤਾਂ ਕਹਿੰਦੀ ਹੈ ਨਾ ਜੰਤਰ ਨਾ ਮੰਤਰ ਨਾ ਤੰਤਰ ਰਚਾਵੈ, ਕਿ ਕੋਈ ਜੰਤਰ ਦੇ ਨਾਲ ਜਾਂ ਮੰਤਰ ਦੇ ਨਾਲ ਜਾਂ ਤੰਤਰ ਦੇ ਨਾਲ ਸੱਚ ਨੂੰ ਸਮਝਿਆ ਨਹੀਂ ਜਾ ਸਕਦਾ। ਫਿਰ ਇਹ ਜਿਹੜੇ ਆਪਣੇ ਹਿਸਾਬ ਨਾਲ ਇਹ ਮੰਤਰ ਜਾਪ ਕਰੀ ਜਾਂਦੇ ਹਨ, ਇਹ ਪਤਾ ਨਹੀਂ ਇਹਨਾਂ ਨੇ ਕਿੱਥੋਂ ਲਿਆ ਹੈ। ਗੁਰਬਾਣੀ ਤਾਂ ਕਹਿੰਦੀ ਹੈ ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ,
ਜਿਹੜੀ ਅੰਮ੍ਰਿਤ ਬਾਣੀ ਹੈ ਇਹ ਤੇਰਾ ਸੱਚਾ ਮੰਤਰ ਹੈ। ਇਹਨੂੰ ਸਮਝਣ ਦੇ ਨਾਲ ਹੀ ਜਿਹੜਾ ਸਾਰੀ ਗੁਰਬਾਣੀ ਮੰਤਰ ਹੈ, ਮੰਤਰ ਦਾ ਮਤਲਬ ਹੁੰਦਾ ਮਨ ਨੂੰ ਬਸ ਕਰਨ ਵਾਲੀ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਭਾਵ ਮਨ ਵਸ ਤਾਂ ਹੀ ਆ ਸਕਦਾ ਹੈ ਜੇ ਇਹਦੇ 'ਤੇ ਕਿਰਪਾ ਹੋ ਜਾਏ। ਹੁਣ ਕਿਰਪਾ ਦਾ ਵੀ ਅੱਗੇ ਆਇਆ ਕਿ ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੈ ਸਾਧੂ ਸੰਗ, ਜਿਉਂ ਜਿਉਂ ਇਹ ਵਧਾਈਐ ਤਿਉਂ ਤਿਉਂ ਹਰਿ ਸਿਉ ਰੰਗ। ਕਿਰਪਾ ਵੀ ਇਹਨੇ ਆਪਣੇ 'ਤੇ ਆਪ ਹੀ ਕਰਨੀ ਹੈ। ਜੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨਦਾ ਹੈ ਤਾਂ ਹੀ ਇਸ ਨੂੰ ਅੱਗੇ ਤੋਂ ਅੱਗੇ ਗਿਆਨ ਹੋ ਸਕਦਾ ਹੈ। ਇਸ ਕਰਕੇ ਫਿਰ ਜੇ ਆਪਣੀ ਕਿਰਪਾ ਆਪੇ ਕਰਨੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਆਪ ਸਵਾਰੇ ਮੈਂ ਮਿਲਿਆ ਸੁਖ ਹੋਈ। ਭਾਵ ਜਿੰਨਾ ਚਿਰ ਆਪਣੇ ਆਪ ਨੂੰ ਸਵਾਰਦਾ ਨਹੀਂ, ਭਾਵ ਉਹ ਗੁਣ ਅੰਦਰੋਂ ਬਾਹਰ ਨਹੀਂ ਕੱਢਦਾ, ਉਨਾ ਚਿਰ ਇਹਨੂੰ ਸੱਚ ਦੀ ਸਮਝ ਨਹੀਂ ਆ ਸਕਦੀ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਗੁਰਵਾਕ ਹੈ, ਹਿਰਦੇ ਕਪਟ ਮੁੱਖ ਗਿਆਨੀ ਝੂਠੇ ਕਹਾਂ ਬਲੋਸ ਪਾਣੀ। ਜੇ ਹਿਰਦੇ ਵਿੱਚ ਕਪਟ ਹੈ ਤੇ ਮੂੰਹ ਤੋਂ ਗਿਆਨ ਦੀਆਂ ਗੱਲਾਂ ਕਰਦਾ ਤਾਂ ਪਾਣੀ ਬਲੋਣ ਦੇ ਬਰਾਬਰ ਹੈ। ਇਹਦੇ ਵਿੱਚ ਮੱਖਣ ਨਹੀਂ ਆ ਸਕਦਾ। ਇਸ ਕਰਕੇ ਜੇ ਸੱਚ ਨੂੰ ਸਮਝਣ ਵਿੱਚ ਲਾਏਗਾ ਤਾਂ ਇਹਦੀ ਸਮਝ ਆਉਣੀ ਹੈ। ਉੱਪਰੋਂ ਨਾਟਕਬਾਜ਼ੀ ਜਾਂ ਭੇਖ ਦੇ ਨਾਲ ਇਹਨੂੰ ਕੁਛ ਨਹੀਂ ਪਤਾ ਲੱਗਣਾ ਹੈਗਾ। ਗੁਰਬਾਣੀ ਤਾਂ ਇਹੋ ਕਹਿੰਦੀ ਹੈ, ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਉਹ ਬੁੱਧੀ ਤਿਆਗਤ। ਹੁਣ ਬ੍ਰਹਮ ਗਿਆਨੀ ਜਿਹੜਾ ਹੈਗਾ ਹਮੇਸ਼ਾ ਹੀ ਜਾਗਦਾ ਰਹਿੰਦਾ ਹੈ। ਭਾਵ ਭਾਣੇ ਵਿੱਚ ਧਿਆਨ ਰੱਖਦਾ, ਹੁਕਮ ਵਿੱਚ ਧਿਆਨ ਰੱਖਦਾ ਹੈ ਕਿ ਕੋਈ ਇੱਦਾਂ ਦੀ ਅਵੱਗਿਆ ਨਾ ਹੋ ਜਾਏ ਜਿਹਦੇ ਨਾਲ ਬਾਅਦ ਵਿੱਚ ਪਛਤਾਉਣਾ ਪਵੇ। ਅਤੇ ਬ੍ਰਹਮ ਗਿਆਨੀ ਨੇ ਜਿਹੜੇ ਅੰਦਰੋਂ ਆਪਣੀ ਅਗਿਆਨਤਾ ਵਾਲੀ ਬੁੱਧੀ ਉਹਦਾ ਤਿਆਗਿਆ ਹੁੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੰਤਰ ਅਗਿਆਨ ਉਹ ਬੁੱਧ ਹੈ ਗੁਰ ਬਚਨ ਨ ਕਰੇ ਵਿਸਾਸ। ਭਾਵ ਜਿੰਨਾ ਚਿਰ ਅਗਿਆਨਤਾ ਅੰਦਰ ਹੁੰਦੀ ਹੈ, ਹੰਕਾਰ ਅੰਦਰ ਹੁੰਦਾ ਹੈ ਤਾਂ ਗੁਰਬਾਣੀ 'ਤੇ ਵਿਸ਼ਵਾਸ ਨਹੀਂ ਕਰਦਾ ਹੈਗਾ। ਪਰ ਜਿਵੇਂ ਜਿਵੇਂ ਇਹ ਹਉਮੈ ਨੇ ਕਹਿੰਦੇ ਹਉਮੈ ਬੁੱਝੇ ਤਾਂ ਦਰ ਸੂਝੇ, ਕਿਉਂਕਿ ਹੰਕਾਰ ਨੂੰ ਬੁੱਝਣ ਨਾਲ ਹੀ ਸੱਚ ਦਾ ਦਰਦ ਦੀ ਸਮਝ, ਭਾਵ ਸੱਚ ਦੀ ਸਮਝ ਆਉਣੀ ਹੈਗੀ ਹੈ। ਪਰ ਜੇ ਆਪਾਂ ਹੰਕਾਰ ਨੂੰ ਹੀ ਸਾਰਾ ਕੁਛ ਮੰਨੀ ਜਾਂਦੇ ਕਿ ਮੈਂ ਹੀ ਸਭ ਕੁਛ ਹੈਗਾ ਤਾਂ ਸਮਝ ਨਹੀਂ ਆਉਣੀ ਹੈਗੀ ਹੈ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਗੁਰਵਾਕ ਹੈ, ਮਨ ਮਤ ਤੂੰ ਮਾਣ ਕਰ ਜੇ ਹੋਂ ਕੁਛ ਜਾਣਦਾ, ਗੁਰਮੁਖੀ ਨਿਮਾਣਾ ਹੋਏ। ਭਾਵੇਂ ਮਤ ਸੋਚ ਕੇ ਮੈਨੂੰ ਸਾਰਾ ਕੁਛ ਪਤਾ ਹੈ, ਇਸ ਤਰ੍ਹਾਂ ਪਤਾ ਨਹੀਂ ਲੱਗਣਾ। ਜੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਸਮਝਣ ਦੀ ਕੋਸ਼ਿਸ਼ ਕਰੇਗਾ ਗੁਰਬਾਣੀ ਤੋਂ ਤਾਂ ਸਮਝ ਆ ਸਕਦੀ ਹੈ, ਉੱਦਾਂ ਨਹੀਂ ਆ ਸਕਦੀ। ਬ੍ਰਹਮ ਗਿਆਨੀ ਕੇ ਮਨ ਪਰਮ ਆਨੰਦ, ਬ੍ਰਹਮ ਗਿਆਨੀ ਕੀ ਕਰ ਸਦਾ ਆਨੰਦ। ਹੁਣ ਬ੍ਰਹਮ ਗਿਆਨੀ ਦੇ ਮਨ ਵਿੱਚ ਜਿਹੜਾ ਪਰਮ ਆਨੰਦ ਹੁੰਦਾ ਹੈ, ਜਿਵੇਂ ਕਿ ਗੁਰਬਾਣੀ ਦਾ ਵਾਕ ਆਨੰਦ ਸਭ ਕੋ ਕਹੇ ਆਨੰਦ ਗੁਰ ਤੇ ਜਾਣੇ। ਆਨੰਦ ਸਾਰੇ ਕਹੀ ਜਾਂਦੇ, ਪਰ ਆਨੰਦ ਤਾਂ ਗਿਆਨ ਤੋਂ ਪਤਾ ਲੱਗਣਾ ਕਿ ਆਨੰਦ ਹੈ ਜਾਂ ਨਹੀਂ ਹੈ, ਕਹਿਣ ਨਾਲ ਕੁਛ ਨਹੀਂ ਹੈ। ਹੁਣ ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ, ਕਿਉਂਕਿ ਉਸਨੇ ਹੰਕਾਰ ਨੂੰ ਖਤਮ ਕੀਤਾ ਹੁੰਦਾ ਹੈ ਅਤੇ ਉਹ ਭਾਣੇ ਵਿੱਚ ਚੱਲਦਾ, ਇਸ ਤਰ੍ਹਾਂ ਉਹ ਪਰਮ ਆਨੰਦ ਦੀ ਅਵਸਥਾ ਵਿੱਚ ਰਹਿੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਆਇਆ ਹੈ, ਹੁਕਮ ਬੂਝ ਪਰਮ ਪਦ ਪਾਈ। ਉਸਨੇ ਹੁਕਮ ਨੂੰ ਬੁੱਝਿਆ ਹੁੰਦਾ ਹੈ ਅਤੇ ਪਰਮ ਪਦ ਪ੍ਰਾਪਤ ਕੀਤਾ ਹੁੰਦਾ ਹੈ। ਹੁਣ ਪਰਮ ਪਦ ਨੂੰ ਹੀ ਪਰਮ ਆਨੰਦ ਕਿਹਾ ਗਿਆ ਹੈ। ਬ੍ਰਹਮ ਗਿਆਨੀ ਕੇ ਘਰ ਸਦਾ ਆਨੰਦ। ਹੁਣ ਜਿਹੜਾ ਪਰਮ ਆਨੰਦ ਦੀ ਅਵਸਥਾ ਵਿੱਚ ਹੁੰਦਾ ਹੈ, ਉਹਦੇ ਹੀ ਘਰ ਵਿੱਚ, ਉਹਦੇ ਹੀ ਹਿਰਦੇ ਵਿੱਚ ਸਦਾ ਆਨੰਦ ਰਹਿ ਸਕਦਾ ਹੈ। ਪਰ ਜੇ ਪਰਮ ਪਦ ਜਾਂ ਨਹੀਂ ਪਾਇਆ, ਹੁਕਮ ਨੂੰ ਨਹੀਂ ਬੁੱਝਿਆ, ਤਾਂ ਉਹ ਪਰਮ ਆਨੰਦ ਨਹੀਂ ਹੋ ਸਕਦਾ ਉਹਦੇ ਅੰਦਰ। ਉਸਦੇ ਅੰਦਰ ਫਿਰ ਕਲਪਨਾ ਰਹੇਗੀ। ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ, ਨਾਨਕ ਬ੍ਰਹਮ ਗਿਆਨੀ ਕਾ ਨਾਹੀ ਵਿਨਾਸ਼। ਹੁਣ ਬ੍ਰਹਮ ਗਿਆਨੀ ਦਾ ਜਿਹੜਾ ਨਿਵਾਸ ਉਹ ਸੁਖ ਸਹਿਜ ਵਿੱਚ ਹੁੰਦਾ। ਸੁਖ ਸਹਿਜ ਕੀ ਹੈ? ਹੁਕਮ ਵਿੱਚ ਚੱਲਦਾ ਹੈ, ਹੁਕਮ ਦੀ ਵਿਚਾਰ ਕਰਦਾ ਹੈ। ਅਤੇ ਇਸ ਤਰ੍ਹਾਂ ਬ੍ਰਹਮ ਗਿਆਨੀ ਦੇ ਜਿਹੜਾ ਗਿਆਨ ਦਾ ਉਹ ਵਿਨਾਸ਼ ਨਹੀਂ ਹੋ ਸਕਦਾ। ਉਹ ਹਮੇਸ਼ਾ ਹੀ ਅਡੋਲ ਅਵਸਥਾ ਵਿੱਚ ਰਹਿੰਦਾ, ਕਿਉਂਕਿ ਹੁਕਮ ਨਾਲ ਜੁੜਿਆ ਹੈ। ਉਸਨੂੰ ਇਸ ਚੀਜ਼ ਦੀ ਸਮਝ ਹੈ, ਹੁਕਮੇ ਆਵੇ ਹੁਕਮੇ ਜਾਏ, ਹੁਕਮੇ ਰਹਿ ਸਮਾਈ। ਵੀ ਸਾਰੇ ਆਪਾਂ ਹੁਕਮ ਵਿੱਚ ਆਏ ਹਾਂ ਅਤੇ ਹੁਕਮ ਵਿੱਚ ਹੀ ਸੋਣਾ ਹੈ। ਇਸ ਤਰ੍ਹਾਂ ਉਹ ਸੁੱਖ ਸਹਿਜ ਨਿਵਾਸ ਵਿੱਚ ਰਹਿੰਦਾ ਹੈ। ਉਸਨੂੰ ਸਮਝ ਹੈ ਕਿ ਜੋ ਕੁਛ ਬਾਤੇ ਸਭ ਤੇਰਾ ਭਾਣਾ। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਬ੍ਰਹਮ ਗਿਆਨੀ ਏਕ ਸੰਗਿ ਹੇਤਾ।
ਹੁਣ ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ ਉਹ ਬ੍ਰਹਮ ਨੂੰ ਜਾਣਨ ਵਾਲਾ ਹੁੰਦਾ ਹੈ ਅਤੇ ਉਸ ਦਾ ਜਿਹੜਾ ਹੇਤ ਆ ਸਿਰਫ ਉਹ ਸੱਚ ਨਾਲ ਹੀ ਹੈਗਾ। ਜੇ ਕੋਈ ਸੱਚ ਨੂੰ ਸਮਝਣ ਵਾਲਾ ਹੈਗਾ ਅਤੇ ਉਸ ਦੀ ਵੱਧ ਤੋਂ ਵੱਧ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਇਸ ਨੂੰ ਸਮਝ ਆ ਜਾਵੇ। ਪਰ ਜੇ ਕਿਸੇ ਦਾ ਨਹੀਂ ਹੇਤ ਹੈ ਤਾਂ ਉਹ ਜਾਣਦਾ ਹੈ ਕਿ ਇਹਦੀ ਆਪਣੀ ਮਰਜ਼ੀ ਅਤੇ ਮਨਮੱਤ 'ਤੇ ਖੜ੍ਹਾ ਹੈਗਾ। ਜੇ ਨਹੀਂ ਸਮਝਣ ਆਉਂਦਾ ਉਹਦਾ ਨਾ ਸਮਝੇ, ਉਹਦੇ ਵਿੱਚ ਮੈਂ ਕੀ ਕਰ ਸਕਦਾ ਹਾਂ ਜਾਂ ਉਹ। ਇਸ ਕਰਕੇ ਉਸ ਦਾ ਇਸ ਚੀਜ਼ ਤੋਂ ਆਪਣੇ ਆਪ ਨੂੰ ਬਚਾ ਲੈਂਦਾ ਹੈ। ਬ੍ਰਹਮ ਗਿਆਨੀ ਕਹਿ ਹੋਏ ਚਿੰਤ, ਬ੍ਰਹਮ ਗਿਆਨੀ ਕਾ ਨਿਰਮਲ ਮੰਤ। ਹੁਣ ਬ੍ਰਹਮ ਗਿਆਨੀ ਅਚਿੰਤ ਹੁੰਦਾ ਹੈ, ਉਸਨੂੰ ਕਿਸੇ ਚੀਜ਼ ਦੀ ਚਿੰਤਾ ਨਹੀਂ ਹੁੰਦੀ। ਚਿੰਤਾ ਤਾਂ ਸਿਰਫ ਸੰਸਾਰੀ ਚੀਜ਼ਾਂ ਦੀ ਕਰਕੇ ਹੁੰਦੀ ਹੈ। ਹੁਣ ਜਿਹਨੇ ਸੰਸਾਰੀ ਮੋਹ ਮਾਇਆ ਤਿਆਗਿਆ ਹੁੰਦਾ ਉਹਨੂੰ ਕਾਹਦੀ ਚਿੰਤਾ ਹੈ। ਇਸ ਕਰਕੇ ਉਹ ਅਚਿੰਤ ਹੁੰਦਾ ਹੈ ਅਤੇ ਉਹਦਾ ਜਿਹੜਾ ਮੰਤਰ ਵੀ ਹੈ, ਜਿਹੜਾ ਜੇ ਕਿਸੇ ਨੂੰ ਕੁਛ ਅਤੇ ਕੋਈ ਸੱਚ ਨੂੰ ਸਮਝਣਾ ਚਾਹੁੰਦਾ ਅਤੇ ਉਸ ਨੂੰ ਸਮਝਾ ਦਿੰਦਾ ਹੈ। ਇਸ ਕਰਕੇ ਉਹ ਬੜੇ ਸਰਲ ਸ਼ਬਦਾਂ ਵਿੱਚ ਉਸ ਨੂੰ ਇਸਦਾ ਗਿਆਨ ਕਰਾਉਂਦਾ ਕਿ ਹਰ ਵਿਸਰਤ ਸਦਾ ਖੁਆਰੀ, ਕਿ ਤੂੰ ਸੱਚ ਨੂੰ ਛੱਡਿਆ ਇਹਦੇ ਕਰਕੇ ਖੁਆਰੀ ਹੈ, ਅਤੇ ਜੇ ਸੱਚ ਨੂੰ ਲੈ ਲਏਗਾ ਤਾਂ ਖੁਆਰੀ ਖਤਮ ਹੋ ਸਕਦੀ ਹੈ। ਬ੍ਰਹਮ ਗਿਆਨੀ ਜਿਸ ਕਰੇ ਪ੍ਰਭ ਆਪ, ਬ੍ਰਹਮ ਗਿਆਨੀ ਕਾ ਵੱਡ ਪ੍ਰਤਾਪ। ਬ੍ਰਹਮ ਗਿਆਨੀ ਜਿਸ ਨੂੰ ਪ੍ਰਭ ਆਪ ਹੁਕਮ ਜਿਸ ਨੂੰ ਆਪ ਕਰਦਾ ਹੈ ਉਹ ਬ੍ਰਹਮ ਗਿਆਨੀ ਬਣਦਾ ਹੈ। ਅਤੇ ਜਿਹੜਾ ਬ੍ਰਹਮ ਗਿਆਨੀ ਦਾ ਪ੍ਰਤਾਪ ਵੀ ਉਹ ਬਹੁਤ ਵੱਡਾ, ਮਤਲਬ ਸੱਚ ਦਾ ਗਿਆਨ ਜਿਹੜਾ ਬਹੁਤ ਵੱਡਾ ਹੈ, ਭਾਰਾ ਹੈ। ਇਸ ਤਰ੍ਹਾਂ ਦਾ ਜਿਹੜਾ ਪ੍ਰਤਾਪ ਵੀ ਬਹੁਤ ਜ਼ਿਆਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਪ੍ਰਭ ਤੁਧੋਂ ਖਾਲੀ ਕੋ ਨਹੀਂ, ਦਰ ਗੁਰਮੁਖਾਂ ਨੂੰ ਸਾਬਾਸ, ਬਿਖ ਭਾਵਜਲ ਡੁੱਬਦੇ ਕੱਢ ਲੈ, ਜਨ ਨਾਨਕ ਕੀ ਅਰਦਾਸ। ਹੁਣ ਜਿਵੇਂ ਆਇਆ ਸੀਗਾ ਕਿ ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇਂ ਇਸਕਾ ਵਿਸਰਾਮ, ਜਾਂ ਇੱਕ ਹੋਰ ਬਚਨ, ਸਤਿਗੁਰ ਤੇ ਖਾਲੀ ਕੋ ਨਹੀਂ। ਇਸ ਦਾ ਮਤਲਬ ਇਹ ਹੈ ਕਿ ਹਰੇਕ ਦੇ ਹਿਰਦੇ ਵਿੱਚ ਸੱਚ ਹੈ, ਉਹ ਤੋਂ ਕੋਈ ਖਾਲੀ ਨਹੀਂ ਹੈਗਾ। ਪਰ ਉਸਨੂੰ ਨਾ ਜਾਣਨ ਕਰਕੇ ਜੀਵ ਜਿਹੜਾ ਹੈਗਾ ਇਸ ਸੰਸਾਰ ਵਿੱਚ ਫਸਿਆ ਹੋਇਆ ਹੈ। ਹੁਣ ਇੱਥੇ ਕਿਹਾ ਗਿਆ ਹੈ ਕਿ ਪ੍ਰਭ ਤੁਧੋਂ ਖਾਲੀ ਕੋ ਨਹੀਂ, ਦਰ ਗੁਰਮੁਖਾਂ ਨੂੰ ਸਾਬਾਸ, ਬਿਖ ਭਾਵਜਲ ਡੁੱਬਦੇ ਕੱਢ ਲੈ, ਜਨ ਨਾਨਕ ਕੀ ਅਰਦਾਸ। ਕਿਤੇ ਤੋਂ ਸੱਚ ਤੋਂ ਖਾਲੀ ਕੋਈ ਵੀ ਨਹੀਂ ਹੈਗਾ, ਪਰ ਜਿਹੜੇ ਗਿਆਨ ਮੁੱਖ ਵਾਲੇ ਹਨ, ਗੁਰਮੁਖਾਂ ਭਾਵ ਗਿਆਨ ਮੁੱਖਾਂ ਵਾਲੇ, ਜਿਨ੍ਹਾਂ ਨੇ ਸੱਚ ਦੇ ਗਿਆਨ ਨੂੰ ਲਿਆ, ਉਹਨਾਂ ਨੂੰ ਵੀ ਸ਼ਾਬਾਸ਼ ਮਿਲਦੀ ਹੈ। ਭਾਵ ਉਹ ਵੀ ਇਸ ਸੰਸਾਰ ਸਾਗਰ ਤੋਂ ਪਾਰ ਹੁੰਦੇ ਹਨ। ਇਸ ਤਰ੍ਹਾਂ ਨਾਨਕ ਜੀ ਬੇਨਤੀ ਕਰਦੇ ਕਿ ਅਸੀਂ ਮਾਇਆ ਦੇ ਵਿੱਚ ਫਸੇ ਹੋਏ ਡੁੱਬਦੇ ਜਾ ਰਹੇ ਹਨ, ਕਿ ਇਹ ਪਰਮੇਸ਼ਰ ਸਾਨੂੰ ਇਹਦੇ ਵਿੱਚੋਂ ਕੱਢ ਲੈ। ਅਤੇ ਜੋ ਨਾਨਕ ਜੀ ਅਰਦਾਸ ਕਰਦੇ ਹਨ ਉਹੀ ਅਰਦਾਸ ਸਾਡੀ ਵੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਜਿਹੜਾ ਵੀ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਸ 'ਤੇ ਚੱਲੇਗਾ, ਸੱਚ ਤਾਂ ਹਰੇਕ ਦੇ ਅੰਦਰ ਹੈ, ਪਰ ਉਸਨੂੰ ਖੋਜਣਾ ਪਵੇਗਾ। ਜਿਹੜਾ ਖੋਜੇਗਾ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਈ ਮਨ ਸਤਿਗੁਰ ਦੀਆ। ਕਿ ਖੋਜ ਕੇ ਜਿਵੇਂ ਆਪਾਂ ਗੁਰਬਾਣੀ ਦੇ ਸ਼ਬਦਾਂ ਦੀ ਵਿਚਾਰ ਕਰਦੇ ਜਾਂਦੇ ਹਾਂ, ਉਹਦੇ ਵਿੱਚੋਂ ਸੱਚ ਦੀ ਸਮਝ ਆਉਂਦੀ ਹੈ। ਇਸ ਤਰ੍ਹਾਂ ਆਪਾਂ ਅੰਮ੍ਰਿਤ ਪੀਂਦੇ ਹਨ ਅਤੇ ਜਿਹੜਾ ਮਨ ਫਿਰ ਆਪਾਂ ਸਤਿਗੁਰ ਦਾ ਅੱਗੇ ਦੇ ਦਿੰਦੇ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅਸੀਂ ਮਨ ਵੇਚੇ ਸਤਿਗੁਰ ਕੇ ਪਾਸ, ਅਤੇ ਸੇਵਕ ਕਾਜ ਰਾਸ। ਹੁਣ ਮਨ ਕੀ ਹੈਗਾ? ਮਨ ਦੇ ਅੰਦਰ ਇਛਾਵਾਂ ਹੈਗੀਆਂ ਝੂਠ ਦੀਆਂ, ਪਰ ਜੇ ਝੂਠ ਦੀਆਂ ਇਛਾਵਾਂ ਨੂੰ ਆਪਾਂ ਏਕ ਆਸ ਵਿੱਚ ਬਦਲ ਲਈਏ ਤਾਂ ਇਸ ਦਾ ਜਿਹੜਾ ਭਲਾ ਹੋ ਸਕਦਾ ਹੈ, ਅਤੇ ਇਹ ਜਿਹੜਾ ਡੁੱਬਦੇ ਸੰਸਾਰ ਵਿੱਚੋਂ ਨਿਕਲ ਸਕਦਾ ਹੈ ਭਾਵਜਲ ਵਿੱਚੋਂ, ਅਤੇ ਇਸ ਦਾ ਪ੍ਰਤਾਪ ਵੀ ਫਿਰ ਵੱਡਾ ਹੋ ਸਕਦਾ ਹੈ, ਅਤੇ ਇਸ ਨੂੰ ਅਬਨਾਸੀ ਰਾਜ ਮਿਲ ਸਕਦਾ ਹੈ। ਇਸ ਤਰ੍ਹਾਂ ਪ੍ਰਭ ਜਿਹੜਾ ਹੈਗਾ, ਹੁਣ ਹੁਕਮ ਜਿਹੜਾ ਸੱਚ ਨੂੰ ਮੰਨੇਗਾ ਉਹ ਹੁਕਮ ਦਾ ਵਿਰੋਧ ਛੱਡ ਦਿੰਦਾ ਹੈ ਅਤੇ ਸੱਚ ਵਿੱਚ ਸਮਾ ਜਾਂਦਾ ਹੈ। ਜਿਹੜਾ ਹੁਕਮ ਦਾ ਵਿਰੋਧ ਕਰਦਾ ਹੈ ਅਤੇ ਉਹ ਜਿਹੜਾ ਭਰਮ ਵਿੱਚ ਸਮਾਇਆ ਰਹਿੰਦਾ ਜਾਂ ਭਰਮ ਦੇ ਵਿੱਚ ਜੰਮਦਾ ਮਰਦਾ ਰਹਿੰਦਾ ਹੈ, ਅਤੇ ਉਸ ਦਾ ਪ੍ਰਤਾਪ ਘੱਟਦਾ ਹੈਗਾ। ਜੇ ਆਪਾਂ ਗਿਆਨ ਨੂੰ ਲਈ ਜਾਈਏ ਤਾਂ ਪ੍ਰਤਾਪ ਵੱਧ ਸਕਦਾ ਹੈ, ਸੱਚ ਦਾ ਗਿਆਨ। ਪਰ ਜੇ ਝੂਠ ਨੂੰ ਹੀ ਆਪਣੇ ਜਿਹੜਾ ਜੀਵਨ ਦਾ ਸਾਰਾ ਕੁਛ ਮੰਨਿਆ ਹੈ ਪਤਾਰ, ਤਾਂ ਉਹ ਅੱਗੇ ਤੋਂ ਅੱਗੇ ਮਾਇਆ ਵਿੱਚ ਹੋਰ ਫਸਦਾ ਜਾ ਸਕਦਾ ਹੈ। ਜਿਵੇਂ ਮਾਇਆ ਜਲ ਖਾਈ ਹੈਗੀ ਹੈ, ਡੁੱਬ ਸਕਦਾ ਹੈ। ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈ ਹੈ, ਬ੍ਰਹਮ ਗਿਆਨੀ ਕੋ ਬਾਲ ਬਾਲ ਜਾਈਏ। ਬ੍ਰਹਮ ਗਿਆਨੀ ਕਾ ਜਿਹੜਾ ਜੋ ਵੀ ਗੁਰਬਾਣੀ ਦਾ ਉਪਦੇਸ਼ ਹੈ, ਉਹਦੀ ਜਿਹੜੀ ਸਮਝ ਹੈ ਉਹ ਵੱਡੇ ਭਾਗਾਂ ਨਾਲ ਆਉਂਦੀ ਹੈ।
ਜੇ ਕਿਸੇ ਨੂੰ ਗੁਰਬਾਣੀ ਦਾ ਉਪਦੇਸ਼ ਸਮਝ ਆ ਰਿਹਾ ਹੈ, ਉਹਨੂੰ ਬੁੱਝ ਰਿਹਾ ਹੈ, ਤਾਂ ਸਮਝੋ ਉਹਦੇ ਵੱਡੇ ਭਾਗ ਹਨ, ਕਿਉਂਕਿ ਵੱਡੇ ਭਾਗਾਂ ਨਾਲ ਹੀ ਸਮਝ ਆਉਂਦੀ ਹੈ। ਜਿਹੜੀ ਸਮਝ ਆਉਣੀ ਹੈ ਉਹਨੂੰ ਹੀ ਦਰਸ਼ਨ ਕਿਹਾ ਗਿਆ ਹੈ। ਹੁਣ ਬ੍ਰਹਮ ਗਿਆਨੀ ਤੋਂ ਬਲ ਵੱਲ ਆਪਾਂ ਇਸ ਕਰਕੇ ਜਾਂਦੇ ਹਾਂ ਕਿਉਂਕਿ ਉਹਨਾਂ ਨੇ ਜੋ ਗੁਰਬਾਣੀ ਦਾ ਉਪਦੇਸ਼ ਹੈ ਉਹ ਲਿਖ ਕੇ ਦੇ ਗਏ ਹਨ। ਉਹਨਾਂ ਦੇ ਵਿੱਚ ਇਹ ਪਰਉਪਕਾਰ ਅਮਾਹਾ ਸੀ, ਜਿਹਦੇ ਕਰਕੇ ਉਹਨਾਂ ਨੇ ਲਿਖਿਆ ਹੈ ਅਤੇ ਆਪਾਂ ਸਾਰੇ ਉਸ ਤੋਂ ਫਾਇਦਾ ਉਠਾ ਰਹੇ ਹਾਂ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਹੁਣ ਜਿਹੜਾ ਬ੍ਰਹਮ ਗਿਆਨੀ ਹੈ ਉਹ ਤਾਂ ਮਹੇਸ਼ਰ ਵੀ ਖੋਜਦਾ ਫਿਰਦਾ ਹੈ। ਮਹੇਸ਼ਰ ਉਸ ਨੂੰ ਕਹਿੰਦੇ ਹਨ ਜਿਹੜਾ ਸੰਤੋਖੀ ਹੁੰਦਾ, ਮਾਇਆ ਤੋਂ ਪਰੇ ਹੁੰਦਾ, ਪਰ ਸੱਚ ਦਾ ਗਿਆਨ ਨਹੀਂ ਹੁੰਦਾ। ਉਹ ਬ੍ਰਹਮ ਗਿਆਨੀ ਨੂੰ ਖੋਜਦਾ ਫਿਰਦਾ ਕਿ ਮੈਨੂੰ ਸਮਝ ਆ ਗਿਆ ਕਿ ਬ੍ਰਹਮ ਕੀ ਹੈ, ਕਿਉਂਕਿ ਆਪਾਂ ਸਾਰੇ ਹੀ ਬ੍ਰਹਮ ਦੀ ਖੋਜ ਵਿੱਚ ਆਏ ਹਾਂ। ਆਪਾਂ ਨੂੰ ਆਪਣੇ ਆਪੇ ਦਾ ਗਿਆਨ ਨਹੀਂ ਹੈ। ਹਰੇਕ ਜੋ ਵੀ ਜੀਵ ਆਤਮਾ ਹੈ ਉਹ ਬ੍ਰਹਮ ਸਰੂਪ ਹੈ, ਬ੍ਰਹਮ ਦਾ ਹੀ ਅੰਸ਼ ਹੈਗੀ। ਕਹੋ ਕਬੀਰ ਹਮ ਰਾਮ ਕੀ ਅੰਸ਼, ਆਪਾਂ ਸਾਰੇ ਰਾਮ ਦੀ ਅੰਸ਼ ਹੈਗੇ ਹਾਂ, ਸੱਚ ਦੀ ਅੰਸ਼ ਹੈਗੇ ਹਾਂ, ਅਤੇ ਉਹਨੂੰ ਸਾਰੇ ਖੋਜਦੇ ਫਿਰਦੇ ਹਾਂ। ਪਰ ਖੋਜ ਜਿਹੜੀ ਉਦੋਂ ਕੰਪਲੀਟ ਹੁੰਦੀ ਹੈ ਜਦੋਂ ਆਪਾਂ ਨੂੰ ਇਸ ਦੀ ਸਮਝ ਆ ਜਾਵੇ। ਜੋ ਲਿਖਿਆ ਹੈ ਗੁਰਬਾਣੀ ਵਿੱਚ ਉਪਦੇਸ਼ ਹੈ, ਉਹਦੇ ਵਿੱਚੋਂ ਆਪਾਂ ਨੂੰ ਗਿਆਨ ਜੋ ਲਿਖਿਆ, ਨਾਮ ਪਾਇਆ ਗਿਆ, ਉਹ ਸਮਝ ਆ ਜਾਏ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਕਿਉਂਕਿ ਜਿਹੜਾ ਪਰਮੇਸ਼ਰ ਹੈ ਉਹ ਪਰਮੇਸ਼ਰ ਹੈ। ਜਿਹੜਾ ਇੱਥੇ ਸੰਸਾਰ ਵਿੱਚ ਫਸਿਆ ਹੈ ਇਹ ਮਹੇਸ਼ਰ ਹੈਗਾ, ਭਾਵੇਂ ਇਹਨੂੰ ਇਸ ਚੀਜ਼ ਦਾ ਗਿਆਨ ਨਹੀਂ ਹੈ। ਪਰ ਜਦੋਂ ਆਪਣਾ ਇਹ ਗਿਆਨ ਲੈਂਦਾ ਹੈ, ਕਿਉਂਕਿ ਜਿਹੜਾ ਬ੍ਰਹਮ ਦਾ ਗਿਆਨ ਉਹ ਪਰਮੇਸ਼ਰ ਕੋਲ ਹੀ ਹੈ, ਜਾਂ ਜਿਸ ਨੂੰ ਮਿਲਿਆ ਹੈ ਅਤੇ ਉਹ ਪਰਮੇਸ਼ਰ ਦਾ ਹੀ ਦਾਸ ਹੈ। ਜਿਵੇਂ ਕਿ 10ਵੇਂ ਪਾਤਸ਼ਾਹ ਦਾ ਬਚਨ ਹੈ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗ ਤੋਂ ਆਸ਼ਾ। ਅਤੇ ਉਹ ਪਰਮੇਸ਼ਰ ਦਾ ਦਾਸ ਹੋਣ ਕਰਕੇ ਉਹਦਾ ਦੂਤ ਹੀ ਹੈ, ਜਿਹੜਾ ਉਹ ਅੱਗੇ ਬਾਣੀ ਦਾ ਵਿਖਿਆਨ ਕੀਤਾ ਹੈ, ਜਿਵੇਂ ਗੁਰਬਾਣੀ ਹੈ ਆਪਣੇ ਕੋਲ। ਇਸ ਕਰਕੇ ਬ੍ਰਹਮ ਗਿਆਨੀ ਜਿਸ ਨੂੰ ਵੀ ਪਰਮੇਸ਼ਰ ਆਪ ਬਣਾਉਂਦਾ ਹੈ, ਕਿਉਂਕਿ ਉਸਦਾ ਆਪ ਦਾ ਇਹ ਲਿਖਵਾਈ ਹੋਈ ਬਾਣੀ ਹੈ, ਤੁਰਕੀ ਬਾਣੀ ਆਈ ਹੈ, ਅਤੇ ਇਸ ਕਰਕੇ ਉਹਦਾ ਉਹ ਰਚੇਤਾ ਜਾਂ ਲਿਖਣ ਵਾਲਾ ਤਾਂ ਉਹ ਪਿੱਛੋਂ ਭੇਜਣ ਵਾਲਾ ਤਾਂ ਆਪ ਹੀ, ਅਤੇ ਲਿਖਣ ਵਾਲਾ ਚਲੋ ਕੋਈ ਵੀ ਹੋ ਸਕਦਾ ਹੈ, ਉਹ ਤਾਂ ਮੀਡੀਅਮ ਹੀ ਹੈ, ਪਰ ਅਸਲ ਵਿੱਚ ਇਹ ਸਾਰਾ ਕੁਝ ਪਰਮੇਸ਼ਰ ਦਾ ਹੀ ਹੈ। ਇਸ ਤਰ੍ਹਾਂ ਜਿਵੇਂ ਕੋਈ ਬ੍ਰਹਮ ਦੀ ਖੋਜ ਕਰੇਗਾ, ਆਪਣੇ ਆਪੇ ਦੀ ਖੋਜ ਕਰੇਗਾ, ਉਸ ਨੂੰ ਇਸ ਦਾ ਗਿਆਨ ਹੋ ਸਕਦਾ ਹੈ, ਅਤੇ ਗੁਰਬਾਣੀ ਦਾ ਉਪਦੇਸ਼ ਸੁਣ ਕੇ, ਮੰਨ ਕੇ, ਹੁਕਮ 'ਤੇ ਚੱਲਣ ਨਾਲ ਉਸ ਦਾ ਇਸ ਸੰਸਾਰ ਵਿੱਚੋਂ ਜਾਂ ਚਿੰਤਾਵਾਂ, ਨਿਰਾਸ਼ਾਵਾਂ, ਐਨਜ਼ਾਈਟੀ, ਇਹਨਾਂ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਹੋ ਸਕਦਾ ਹੈ ਜੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।